ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਪੇਸ਼ੈਂਟ ਨੇ ਜੀ ਕਮਲਜੀਤ ਵਾਈਫ ਆਫ ਸਤਨਾਮ ਸਿੰਘ। ਇਹ ਨਵਾਂ ਸ਼ਹਿਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦੇ ਵਿਆਹ ਨੂੰ ਜੀ 12 ਸਾਲ ਹੋ ਗਏ ਸੀ, ਪਰ 12 ਸਾਲ ਹੋਣ ਤੋਂ ਬਾਅਦ ਵੀ ਇਹਨਾਂ ਦੇ ਕੋਈ ਔਲਾਦ ਨਹੀਂ ਸੀਗੀ। ਇਹਨਾਂ ਨੇ ਜਿਹੜਾ ਕਾਫੀ ਡਾਕਟਰਾਂ ਤੋਂ ਟੈਸਟ ਵਗੈਰਾ ਕਰਵਾਏ ਤੇ ਕਾਫੀ ਡਾਕਟਰਾਂ ਨੂੰ ਮਿਲੇ, ਪਰ ਕਿਤੋਂ ਵੀ ਜਿਹੜਾ ਇਹਨਾਂ ਨੂੰ ਔਲਾਦ ਦਾ ਸੁੱਖ ਪ੍ਰਾਪਤ ਨਹੀਂ ਹੋਇਆ। ਉਸ ਤੋਂ ਬਾਅਦ ਜੀ ਇਹਨਾਂ ਦੇ ਕਿਸੇ ਜਾਣਕਾਰ ਨੇ ਇਹਨਾਂ ਨੂੰ ਡਾਕਟਰ ਸੁਮਿਤਾ ਸੁਪਰ ਹਸਪੀਟਲ ਬਾਰੇ ਦੱਸਿਆ ਤੇ ਜਿੱਥੋਂ ਇਹਨਾਂ ਨੇ ਡਾਕਟਰ ਸੁਮਿਤਾ ਨੂੰ ਮਿਲ ਕੇ ਆਪਣਾ ਇਲਾਜ ਕਰਵਾਉਣ ਦਾ ਮਨ ਬਣਾਇਆ। ਤੇ ਉਸ ਤੋਂ ਬਾਅਦ ਇਲਾਜ ਜਦੋਂ ਇਹਨਾਂ ਦਾ ਸ਼ੁਰੂ ਹੋਇਆ, ਉਹਦੇ 3 ਤੋਂ 4 ਮਹੀਨੇ ਦੇ ਅੰਦਰ ਇਹਨਾਂ ਦੀ ਜਿਹੜੀ ਰਿਪੋਰਟ ਹੈ ਉਹ ਪੋਜ਼ੀਟਿਵ ਆ ਗਈ ਸੀ। ਬੱਚਾ ਠਹਿਰ ਗਿਆ ਸੀ, ਕਨਸੀਵ ਕਰ ਗਏ ਸੀ ਇਹ। ਤੇ ਅੱਜ ਇਹਨਾਂ ਨੂੰ 4th ਮੰਥ ਲੱਗ ਚੁੱਕਿਆ। ਪੇਸ਼ੈਂਟ ਤੇ ਬੱਚਾ ਦੋਵੇਂ ਬਿਲਕੁਲ ਠੀਕ ਨੇ ਤੇ ਆਪਣੇ ਵੱਲੋਂ ਡਾਕਟਰ ਸੁਮਿਤਾ ਸੁਪਰ ਜੀ ਦਾ ਤੇ ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ।